वालदैन दे मुतल्लक किया जाए ते जेड़ा बंदा नमाज पढ़ता उन्हें मां प्यो जी दी खिदमत करनी करनी उन्हें एहसान करना है ते जिन्हें नमाज ना पढ़नी उहदे कोलों बेअदबी होनी है। जो नमाज पढ़ेगा तो नमाज हर बुराई तो बेहयाई तो हर बुरे काम तो नमाज बचांदी है मना कर दी क्योंकि भाई यही गल है तनहा निल फहशाए वल मुनकर ये नमाज नमाज पढ़नी है ये होई वाज है ते मां प्यो की खिदमत करनी है उफ भी नहीं कहना। हुण सुनो गल ए वे बवेल वालदैन एहसान अपने मां प्यो नाल एहसान करया जिन्हें करया मुहद्दिसीन लिखदे ने एक ओ भी बेटा लड़का पुत्र बेटा है सी जिन्हें मां नूं चुक के कंधियां ते ते खाने काबे का तवाफ कराया क्यों भाई सात चक्कर लो आए ना सात चक्कर लो आए ते रख के मां नूं ते कहंदा क्यों मां चक्कर लाने जोगी नहीं सी कहन लगा मौला मैं अपनी मां का हक अदा कर छड़िया ऐ तो मैं काम किया हक अदा आवाज़ आई नहीं ते ओदा एक रात का भी हक अदा नहीं किया तेरे नाल किन्नी मुहब्बत कर दी है गर्मी होए सर्दी होए कि प्यार कर दी तुसा सुनिया ना उन्हें की किया मां की बेअदबी की ना तो फिर मां ने ही माफ किया तो तद माफ हो वरना माफ नहीं हो ते जे मां नाल ही प्यार करो मां दा अदब करने वाली बायजीद बस्तामी बने मां दा अदब करने वाले वेलो किड़े किड़े ऐ सखी सुल्तान बाहू रहमतुल्लाह तआला अलैह बने बाबा फरीद गन शकर रहमतुल्लाह अलैह बने बड़े बड़े जिन्ने भी औलिया अल्लाह बने ने मां दी खिदमत नाल बने जे मां दी खिदमत नाल बने ने वैस कर ली लम्मा चौड़ा वाद मैं नहीं करना तुसी तकन दे दियो के वकास साहब आवन ते असी ओ नहीं नहीं मेरी गल सुनो मैं क्या वो आवन ते जरा क्योंकि अपना एक है वे अल्लाह होर ज्यादा हिम्मत दे होर ज्यादा इल्म अल्लाह ताला फरमा कदर नबी दा कदर नबी दा एक ही जानना ते नजदी लोग कमी ने वो ये तो करे लिखण वाले तो लिखा ना जे तुसीं पढ़ दिओ कदर नबी दा एक ही जानना दुनियादार कमी ने कदर नबी दा जानन वाले सौंगे सैर मदी इंजी गल नहीं ना इंजी शेर बाद पर ये शेर शेर जरा हूँ जरा मैं पढ़ लगा ये सुनो बराक से ने और माया कदन नबी दा असी सरकार दी मोहब्बत वाले हैं आप दे गुलाम ते आप दे सदके ही खाने कदन नबी दा एक ही जानन ते नजदी लोग कमीने ते कदर नबी दा ए सुन्नी जानन ते रोशन जिना देसी ने कदर नबी दा सुन्नी जानन बरेलवी हनफी आला हजरत दे मिलने वाले पैरोकार एक कहंदा है कि नालायने पाक जड़ी है ना ये क्यों उत्ते रखी है मैं कहते तेनू इन नहीं पता तेरी जुत्ती तेरे सिर च मारिए जे तेरी जुत्ती होवे ते सौ ये सरकार दी नालायने पाक है फरमाया कि सर पर रख के चलना नालायने पाके हजूर फिर कहेंगे की असी
ਤਾਜਦਾਰ ਹਮ ਵੀ ਹੈ। ਮੈਂ ਕਿਹਾ ਉਹ ਸੋਹਣੇ ਜਿੱਥੇ ਮੂਸਾ ਨੂੰ ਵੀ ਨਹੀਂ ਆਡਰ, ਕਿਸੇ ਨੂੰ ਵੀ ਨਹੀਂ ਆਡਰ, ਆਖਿਆ ਤੂੰ ਹੀ ਆ ਸੋਹਣਾ ਮੇਰੇ ਕੋਲ ਤੇ ਸਣੇ ਜੋੜੇ ਆ ਜਾ। ਇਸ ਵਾਸਤੇ ਉਸ ਦਾ ਵੈਸ ਕਰਨੀ ਸਨ, ਮਾਂ ਦੀ ਖਿਦਮਤ ਨਾਲ ਹੀ ਕੰਮ ਬਣਿਆ, ਮਾਂ ਕੋਲ ਹੀ ਰਹੇ ਨਾ, ਕਿਤੇ ਨਹੀਂ ਗਏ, ਮਾਂ ਕੋਲ ਡਿਪਟੀ ਸਰਕਾਰ ਨੇ ਲਾਈ ਕਿ ਇੱਥੇ ਹੀ ਰਹਿ। ਮਾਂ ਨੂੰ ਬੀਨੀ ਸੀ, ਬਚਪਨ ਤੋਂ ਬਾਪ ਬਹੁਤ ਹੋ ਚੁੱਕਾ ਸੀ। ਇਹ ਫਿਰ ਕੀ ਹੋਇਆ, ਇੱਕ ਦਿਨ ਹੈ ਤੇ ਆਸ਼ਕ ਸਨ, ਐਨ ਇੱਕ ਦਿਨ ਦਿਲ ਵਿੱਚ ਆਇਆ ਕਿ ਦਿਲ ਕਰਦਾ ਮਦੀਨੇ ਵਾਲੇ ਨੂੰ ਮਿਲੀਏ, ਅੱਜ ਬੜਾ ਦਿਲ ਆਏ ਮਾਂ ਕੋਲ। ਆਖੇ ਅੰਮਾ, ਫਰਮਾਇਆ ਕੀ ਹੁਕਮ ਹੈ ਪੁੱਤਰਾ, ਕੀ ਕਹਿਣਾ? ਅੰਮਾ ਮੇਰਾ ਦਿਲ ਕਰਦਾ ਅੱਜ ਮਦੀਨੇ ਵਾਲੇ ਨੂੰ ਨਾ ਮਿਲ ਆਵਾਂ, ਇਹ ਪੈਂਦਾ ਬੜਾ, ਤੁਸੀਂ ਇਜਾਜ਼ਤ ਦਿਓ ਤੇ ਟੁੱਟ ਜਾਂਦੇ ਆਲਾਂ। ਕਹਿੰਦੇ ਅਸੀਂ ਆਪੇ ਸਿੱਧੇ ਹੀ ਟੁੱਟ ਜਾਂਦੇ ਸਰਕਾਰ ਕੋਲ। ਹੁਕਮ ਇਹ ਕਿ ਮਾਂ ਨੂੰ ਪਹਿਲਾਂ ਇਜਾਜ਼ਤ ਮਾਂ ਪਿਓ ਕੋਲ ਲਵੋ, ਫਿਰ ਆਖਿਆ ਮਾਂ ਤੂੰ ਇਜਾਜ਼ਤ ਦੇਵੇ ਤੇ ਮੈਂ ਜਾਵਾਂ। ਆਖਿਆ ਅੱਛਾ ਪੁੱਤਰ, 8 ਪੈਰ ਦਾ ਰਸਤਾ ਤਾਂ ਲੰਮਾ ਚੌੜਾ ਕੰਮ ਹੈ, ਬੜਾ ਸਫ਼ਰ, ਪਰ ਇੱਕ ਗੱਲ ਯਾਦ ਰੱਖੀਏ ਕਿ ਜੇ ਸੋਹਣਾ ਮਿਲ ਗਿਆ ਤਾਂ ਠੀਕ ਹੈ, ਜੇ ਨਹੀਂ ਤਾਂ ਫਿਰ ਪਿੱਛੇ ਨਾ ਜਾਈ। ਮਾਂ ਵੀ ਕਹਿੰਦੀ ਹੈ ਜੇ ਮਿਲ ਪਿਆ ਤਾਂ ਠੀਕ, ਜੇ ਨਹੀਂ ਤਾਂ ਮਗਰ ਨਾ ਜਾਈ। ਗਏ, ਇਜਾਜ਼ਤ ਦੇ ਛੜੀ ਜਾਓ, ਗਏ ਪਹੁੰਚੇ। ਜਦੋਂ ਪਹੁੰਚੇ ਨੇ ਤਾਂ ਵੇਖਿਆ ਕੀ ਹੈ, ਹੁਜਰਾ ਸ਼ਰੀਫ ਵੱਲ ਜਾ ਕੇ ਦਸਤਕ ਦਿੱਤੀ, ਮਾਈ ਆਸ਼ਾ ਸਦੀਕਾ ਬਿੰਤੇ ਸਦੀਕ ਰਜ਼ੀ ਅੱਲਾਹ ਤਾਲਾ ਅਨਹਾ। ਉਹਨੇ ਕੌਣ ਹੈ? ਵੈਸ ਮਿਲਣ ਵਾਸਤੇ ਆਇਆ। ਆਖਿਆ ਫਿਰ ਉਹ ਘਰ ਨਹੀਂ, ਫਰਮਾਇਆ ਸਰਕਾਰ ਘਰ ਨਹੀਂ, ਇਹ ਤੁਸੀਂ ਇੱਕ ਸਾਈਡ 'ਤੇ ਹੋ ਜਾਓ ਅਤੇ ਜਿੱਥੇ ਸੋਹਣਾ ਬਹਿੰਦਾ ਮੈਂ ਉੱਥੇ ਹੋ ਜਰਾ, ਹੋ ਤੁਸੀਂ ਇੱਕ ਸਾਈਡ 'ਤੇ ਹੋ ਜਾਓ। ਹੋ ਗਈਆਂ, ਅੰਦਰ ਗਏ, ਵੇਖਿਆ ਸਰਕਾਰ। ਫਰਮਾਇਆ ਉਸ ਜਗ੍ਹਾ 'ਤੇ ਉੱਤੇ ਤਵਾਫ ਕਰਨਾ ਸ਼ੁਰੂ ਕਰ ਦਿੱਤਾ, ਅੱਖਾਂ 'ਚੋਂ ਆਂਸੂ ਛੰਮ ਛੰਮ ਪੇ ਵਰਸਦੇ ਨੇ ਅਤੇ ਫਿਰ ਤਵਾਫ ਕਰਦੇ ਨੇ। ਰੋਂਦੇ ਹੋਏ ਵਾਪਸ ਆਏ। ਜਦੋਂ ਵਾਪਸ ਆਏ ਨਾ, ਥੋੜ੍ਹੀ ਦੇਰ ਹੋਈ, ਸਰਕਾਰ ਵੀ ਆ ਗਏ, ਵੈਸ ਨਿਕਲ ਆਇਆ, ਸਰਕਾਰ ਵੀ ਆ ਗਏ ਅਤੇ ਆ ਕੇ ਅੰਦਰ ਹਾਜ਼ਰ ਹੋਏ ਨੇ ਨਾ। ਅਤੇ ਆਪ ਨੇ ਫਰਮਾਇਆ, ਇਹ ਆਸ਼ਾ ਇੱਥੇ ਕੋਈ ਇਹਦੇ ਕੋਈ ਮਹਿਮਾਨ ਆਇਆ ਦੱਸ, ਇੰਝ ਲੱਗਦਾ ਜੀ ਸਾਨੂੰ ਕੋਈ ਆਇਆ ਦੱਸ, ਕਹਿੰਦੇ ਵੈਸ ਕਰੀ। ਇਹ ਫਿਰ ਉਹ ਟੁਰ ਗਏ, ਅੱਛਾ ਉਹ ਵਾਪਸ ਚਲੇ ਗਏ ਅਤੇ ਰੋਂਦਿਆਂ ਆ ਗਏ। ਚਲੋ ਠੀਕ, ਵਾਪਸ ਗਏ ਵਾਲਦਾ ਕੋਲ, ਵਾਪਦਾ ਕਹਿੰਦੀ ਉਹ ਪੁੱਤਰਾ, ਉਹ ਮੇਰੇ ਮੂੰਹ 'ਚ ਛੋਟੇ ਛੋਟੇ ਲੁਕਮੇ ਕਰਕੇ ਨਾ ਮੇਰੇ ਮੂੰਹ 'ਚ ਪਾ, ਇਹ ਖਿਦਮਤ ਕਰਨੀ ਸ਼ੁਰੂ ਕਰ ਦੇ। ਕਹਿੰਦੇ ਮਿਲੇ ਸਨ? ਕਹਿੰਦੇ ਨਹੀਂ ਮਿਲੇ, ਤੁਹਾਡਾ ਆਰਡਰ ਸੀ ਪਿੱਛੇ ਨਹੀਂ ਜਾਣਾ, ਮੈਂ ਪਿੱਛੇ ਨਹੀਂ ਗਿਆ, ਮੈਂ ਆ ਗਿਆ ਵਾਂ। ਅੰਮਾ ਤੂੰ ਕਹਿ ਛੱਡਿਆ ਸੀ ਤਾਂ ਮੈਂ ਆ ਗਿਆ, ਮਿਲੇ ਨਹੀਂ। ਅੱਛਾ ਕੋਈ ਬਾਤ ਨਹੀਂ, ਲੈ ਫਿਰ ਛੋਟੇ ਛੋਟੇ ਲੁਕਮੇ ਕਰ ਅਤੇ ਮੇਰੇ ਮੂੰਹ 'ਚ ਪਾ। ਵਾਲਦਾ ਦੀ ਪਈ ਇਹ ਖਿਦਮਤ ਹੁੰਦੀ ਜੇ, ਹੁਣ ਦਾ ਤੁਹਾਨੂੰ ਮੌਕੇ ਦਾ ਕੀ ਬੰਦਾ ਦੱਸੇ, ਉਹ ਤਾਂ ਤੁਹਾਨੂੰ ਖੁਦ ਪਤਾ ਹੈ, ਖੁਦ ਪਤਾ ਕਿਸ ਤਰ੍ਹਾਂ ਹੁੰਦਾ ਵੈ ਕੰਮ। ਇਹ ਵੇਖੋ ਮਾਲਦਾ ਦੀ ਖਿਦਮਤ ਵੀ ਹੁੰਦੀ, ਲੁਕਮੇ ਛੋਟੇ ਛੋਟੇ ਕਰਕੇ ਮੂੰਹ 'ਚ ਪਾਉਂਦੇ ਨੇ ਵੇ, ਅਤੇ ਨਾਲ ਪਾ ਕੇ ਲੁਕਮੇ ਤਾਂ ਕਹਿੰਦੇ ਨੇ ਅੰਮਾ ਇਹ ਮੈਨੂੰ ਸਿਲਾ ਕੀ ਮਿਲੇਗਾ ਇਹਨਾਂ ਲੁਕਮਿਆਂ ਦਾ ਪਾਉਣ ਦਾ, ਤੇਰੇ ਮੂੰਹ 'ਚ ਕੀ ਸਿਲਾ ਮਿਲੇਗਾ? ਮੈਂ ਖਿਦਮਤ ਕਰਨਾ ਮੈਂ, ਔਰ ਮਾਇਆ ਪੁੱਤਰਾ ਸਿਰਾ ਤੈਨੂੰ ਇਹ ਮਿਲੇਗਾ, ਸਾਰਾ ਜੱਗ ਉਹਨੂੰ ਵੇਖੇਗਾ, ਉਹ ਤੈਨੂੰ ਵੇਖੇਗਾ। ਮਾਂ ਦੀ ਖਿਦਮਤ, ਸਾਰੀ ਦੁਨੀਆ ਉੱਧਰ ਦੇਖੇਗੀ ਸੋਹਣਿਆ, ਪਰ ਉਹ ਤੈਨੂੰ ਵੇਖੇਗਾ। ਗੱਲ ਵੱਲ ਹੋਵੇ ਲੱਖਾਂ ਵੱਲ ਹੋਵਨ, ਗੱਲ ਵੱਲ ਹੋਵੇ ਲੱਖਾਂ ਵੱਲ ਹੋਵਨ, ਗੱਲ ਵਾਲਿਆਂ ਨੂੰ ਗੱਲ ਰੜਕ ਜਾਂਦੀ, ਸੁਰਤਾਲ ਦਾ ਨਹੀਂ ਸਵਾਲ ਇੱਥੇ, ਇਸ਼ਕ ਹੋਵੇ ਸੀਨੇ ਅੱਗ ਬੜਕ ਜਾਂਦੀ,
ਮਜਨੂੰ ਆ ਮਾਰੇ ਵਿੱਚ ਜੰਗਲਾਂ ਦੇ ਲਾ ਤਾਰ ਲੈਲਾਂ ਦੇ ਬੰਗਲੇ ਖੜਕ ਜਾਂਦੀ ਉਹ ਮਰ ਗਏ ਉਡੀਕ ਚ ਜਿਹੜੇ ਸਰਦਾਰ ਰਸਾਈਆਂ ਆਵੇ ਯਾਰ ਤੇ ਲਾਸ਼ ਵੀ ਫੜਕ ਜਾਂਦੀ ਫਰਮਾਇਆ ਇਸ਼ਕ ਤੇ ਇੰਜ ਦਾ ਸੀ ਨਾ ਨਵੀਂ ਪਾਕ ਲਈ ਸਲਾਤ ਵਸਲਾਮ ਸਾਰੇ ਕਹਿੰਦੇ ਨੇ ਹਜ਼ੂਰ ਤੁਸਾਂ ਨਾ ਉਹਨੇ ਤੁਹਾਨੂੰ ਵੇਖਿਆ ਨਾ ਤੁਹਾਡੇ ਕੋਲ ਆਇਆ ਤੇ ਕਿੱਡਾ ਮਗਰ ਤੁਸੀਂ ਹਰ ਵੇਲੇ ਉਹਨੂੰ ਯਾਦ ਕਰਦੇ ਨੇ ਹਰ ਵਕਤ ਹੀ ਯਾਦ ਕਰਦੇ ਨੇ ਮੁਹੱਦਸੀਨ ਨੇ ਲਿਖਿਆ ਫਰਮਾਇਆ ਕਿ ਬੱਚੇ ਪੇ ਖੇਲਦੇ ਹਨ ਛੋਟੇ ਛੋਟੇ ਬੱਚੇ ਛੋਟੇ ਨੇ ਬਲਾਲ ਵੀ ਬੜਾ ਆਸ਼ਕ ਹੋਇਆ ਬਲਾਲ ਵੀ ਬੜਾ ਆਸ਼ਕ ਹੋਇਆ ਬੜੀਆਂ ਤਕਲੀਫਾਂ ਪਾਈਆਂ ਨੇ ਜ਼ਬਾਨ ਤੋਂ ਗੈਰ ਕਲਮਾ ਨਹੀਂ ਕਰਨੇ ਜੋ ਮਰਜ਼ੀ ਹੋਵੇ ਆਪਣੀ ਜਗ੍ਹਾ ਤੇ ਇਨਲ ਲਜ਼ੀਨ ਕਾਲੂ ਰੱਬੁਨ ਅੱਲਾਹ ਸੁਮਾ ਇਸਤਕਾਮੂ ਤਤਨਜ਼ਲ ਅਲੈਹਿਮ ਮਲਾਇਕਾ ਸਾਬਤ ਕਦਮ ਰਹੇ ਨੇ ਡਟ ਕੇ ਰਹੇ ਨੇ ਪਾ ਜ਼ਰਾ ਨਹੀਂ ਹਿੱਲੇ ਇੱਧਰ ਉੱਧਰ ਬੜਾ ਕੁਝ ਕੀਤਾ ਲੇਕਿਨ ਬੱਚੇ ਵੀ ਪੜ੍ਹਦੇ ਸਰਕਾਰ ਪੇ ਚੱਲਦੇ ਨੇ ਤੇ ਅੱਗੇ ਬੱਚੇ ਵੀ ਖੇਲਦੇ ਨੇ ਕੋਲ ਆ ਗਏ ਸਰਕਾਰ ਤੇ ਕੋਲ ਆਉਣ ਤੇ ਆਪਣੇ ਪਿਆਰ ਕੀਤਾ ਫਰਮਾਇਆ ਇਹ ਦੱਸੋ ਮੈਨੂੰ ਜਾਣ ਪੜ੍ਹ ਕੇ ਸੁਣਾਓ ਹਾਂ ਸਾਰੇ ਵਾਰੀ ਵਾਰੀ ਜਾਣ ਪੜ੍ਹੋ ਇੱਕ ਨੇ ਵੀ ਜਾਣ ਪੜ੍ਹੀ ਸਰਕਾਰ ਸੁਣੀ ਦੂਜੇ ਵੀ ਤੀਜੇ ਵੀ ਸਾਰਿਆਂ ਪੜ੍ਹੀ ਜਦੋਂ ਇੱਕ ਨੇ ਜਾਣ ਪੜ੍ਹੀ ਉਹਨੂੰ ਸੀਨੇ ਨਾਲ ਲਾ ਲਿਆ ਰਜ਼ਾਨਾ ਉਹਨਾਂ ਸਾਰਿਆਂ ਪੜ੍ਹੇ ਜਿਹਨੇ ਇੱਕ ਨੇ ਪੜ੍ਹੀ ਨਾ ਉਹਨੂੰ ਸੀਨੇ ਨਾਲ ਲਾਇਆ ਫਰਮਾਇਆ ਯਾਰ ਰਸੂਲ ਅੱਲਾਹ ਕਿਆ ਸਾ ਜਾਣ ਨਹੀਂ ਪੜ੍ਹੀ ਇਹਨੇ ਕੋਈ ਵੱਖਰੀ ਪੜ੍ਹੀ ਹੈ ਇਹਨੂੰ ਸੀਨੇ ਨਾਲ ਲਾਇਆ ਸਾਨੂੰ ਨਹੀਂ ਲਾਇਆ ਕਹਿੰਦੇ ਚੁੱਪ ਕਰੋ ਏ ਬੰਦ ਹੋ ਜਾਓ ਮਨ ਬੰਦ ਕਰੋ ਕਿਉਂ ਇਹ ਕੀ ਗੱਲ ਹੋਈ ਫਰਮਾਇਆ ਜਿਹੜੀ ਅਜ਼ਾਨ ਤੁਸਾਂ ਵੀ ਪੜ੍ਹੀ ਹੈ ਸਾਰਿਆਂ ਪੜ੍ਹੀ ਕਿਆ ਬਾਤ ਸਾਰਿਆਂ ਪੜ੍ਹੀਏ ਲੇਕਿਨ ਜਿਹੜੀ ਇਹਨੇ ਅਜ਼ਾਨ ਪੜ੍ਹੀਏ ਨਾ ਉਹ ਅਜ਼ਾਨ ਵਿੱਚ ਬਲਾਲ ਦੀ ਤਸਵੀਰ ਨਜ਼ਰ ਆਉਂਦੀ ਸੀ ਮੈਨੂੰ ਉਹ ਵਿੱਚੋਂ ਨਜ਼ਰ ਆਉਂਦਾ ਸੀ ਤੁਹਾਡੇ ਚੋਂ ਨਹੀਂ ਆਇਆ ਨਵੀ ਪਾਕ ਨੇ ਫਰਮਾਇਆ ਜ਼ਾਨਾ ਸਾਰੇ ਪੜ੍ਹਦੇ ਨੇ ਅਤੇ ਜਿਹੜੀ ਰੰਗ ਪੈਦਾ ਜਿਹੜੇ ਇਹਦੇ ਵਿੱਚੋਂ ਹੋਇਆ ਨਾ ਉਹ ਬਲਾਲ ਦਾ ਰੰਗ ਪੈਦਾ ਹੋਇਆ ਇਸ ਵਾਸਤੇ ਮੁਸਲਮਾਨਾਂ ਇਹ ਯਾਦ ਰੱਖੀ ਅੱਲਾਹ ਤਬਾਰਕ ਵ ਤਾਲਾ ਵਾਲਦੈਨ ਦੀ ਖਿਦਮਤ ਕਰਨ ਦੀ ਅੱਲਾਹ ਤੋਫੀਕ ਫਰਮਾਇਆ